हाँ जी, सत श्री अकाल जी सारिआं नूं। ते अज ना मैं जिहड़ा नैक्सट व्लॉग है हुणी स्टार्ट करता बैठी बैठी ने। मैं ना नवीं चुन्नी लै के आई हाँ, तो मैं लै लै के वेखण डई हाँ, मैनूं शीशे 'च बड़ी सोहणी लगण डई। तो मैं कहा चल मैं अज लै के, तो मैं हुणे व्लॉग स्टार्ट कर दिंदी हाँ। सवेर वाला सवेरे क्यों करना, हुणे कर दिंदी हाँ मैं। तो मैं चुन्नी लै के बैठी, मैनूं वधिया लगी, तो मैं कहा चलो तुहाडे नाल गल्लां बातां करदे हाँ। तुसीं वी कमेंट करियो दस्सिओ कि मेरी चुन्नी किवें लगी तुहानूं। तो मैं पहली बार आह कलर लिया, नहीं तो मेरे ज़्यादा कलर रैड है ना, जां मैरून जां कॉफी इहोजिहा हुंदा। ते मेरे बच्चे कह रहे ने, सिमरन दमन कहिंदी आ रंग की लिया, रंग तुहानूं पसंद आया। मैं कहा मैनूं वधिया लग्गा, मैं तां लैंदा। ते बाकी तुसीं कमेंटां दे विच दस दिओ। ते बाकी जिहड़े साडे चैनल दे नवें ने, चैनल नूं सबसक्राइब, वीडियो नूं लाइक शेयर कमेंट बिल्कुल ना करना भुल्लिओ। हाँ जी, तुसीं दस्सो बासी साहब। ये आसमानी रंग है बासी साहब दे, कम्म देखो पैंट देखो कितने टंगी बासी साहब ने। गलत गल है ना तुहाडी, चुन्नी लाला सिर ते मैनूं चुन्नी वधिया लगण ते बच्चे चले गए, भी चले गए। बाद च फिर ना हौली हौली ऐ खलारा चको है ना, सफाइया करो, घर का काम करो, तो बड़ा ही वधिया लगता। अंदरों मन खुश हो बंदे दा, फिर काम करन मतलब बड़ा जी लगता काम दे विच। ते बाकी काफ़ी दिनों तो अपसाइड सी अवतार करके, तो बाकी थोड़ी जी हुण अपसाइड जिहड़े ना टेंशन है घटदी जा रही है, हौली हौली संभलदे जा रहे हैं असीं। हुण अवतार भी मन रहे कि मैं फटाफट ऑपरेशन करावां ते टेंशन दूर करा। ते चलो जी आपां हुण ब्लॉग कंटिन्यू करदे हां। इत्थों ही आ ना तुसीं मेरी वीडियो देख रहे हो, असीं जदों जम्मू रहिंदे सी ना, मेरी आवाज़ कट कर लां, जदों असीं जम्मू रहिंदे सी ते इहनां दी दुकान तों ही चाह, ते मतलब इहनां दा मशहूर सी उह बन मक्खन ते उह खा के आउंदे सी। ते अज पुरानी याद आ गई दुकान देख के कि असीं इत्थे बहि के खा के आउंदे, चौधरी टी स्टाल। इह रेलवे स्टेशन तों बाहरले पासे आ, हां जम्मू असीं रहे आ 3 साल। ते कदे शौक नाल चाह पीण चले जाणा, चाह इहनां दी बहुत ही टेस्टी हुंदी सी, बहुत ही ज़्यादा। ते अज इहनां दी आ रही वीडियो ते असीं हुण देखण लगे, मैं कहा चलो तुहाडे नाल वी शेयर करदा। गुड मॉर्निंग जी, आई होप तुसीं सारे वधिया होवोगे। ते व्लॉग तां रात दा ही शुरू, जिवें तुसीं देखिआ ते टाइम हो गया 6 बजे दा। ते अज मौसम बड़ा ठंडा ही, हवा चलदी सी, ते मेरा रात दा गला देख लो खराब हो गया, बिल्कुल गर्म खा के ठंडा पानी पी लिया, ते गला खराब करके सवेरे उठिया ही नहीं जा रहा। ते दमन ने जाना, दमन दी अज गेम है, दमन नूं अवतार ने छड्डन जाना। ते मैं बस किचन चली हाँ ब्रेकफास्ट बनाउण, ते मैं कहा चलो पहले आपां व्लॉग शुरू कर लैंदे हां। लो जी इधर दमन हो गया रेडी। दमन जा ड्रेस पाने के चली, स्कूल वाली भी पानी। गुड मॉर्निंग बोल दो, मम्मा का गला खराब है, मेरा भी गला इतनी दर्द होने लग गया ना, हाँ पता नहीं क्यों बहुत कम खराब हो गया अज का शेवी। चलो फटाफट मैं रेडी करा, तो तुम हो जाओ रेडी, तुहाडा ब्रेकफास्ट दवा तुम, ठीक है। लो जी इधर आप चाह करते, थोड़ी सौंफ पा दी, गला खराब है। इधर आप आटा गुन्न लगे एक पास, मन हो गया साडा रेडी, चाह पी के थोड़ा जहा गला साफ होया, नहीं तो गला बहुत दुखदा पिया है। राम आया तेनू भी, पर अज तुसी सिविल ड्रेस जाना, प्रैक्टिस है स्कूल से सारे करके। काहदी प्रैक्टिस है भी दस दो ना सारे नु, बास्केटबॉल दी। अच्छा चलो ठीक है, तैयारी है फुल फिर। ते इधर स्टेडियम कितन शुरू करना, कल तो मंडे तो, चलो ठीक है। सारा कुछ ले लिया आज, तो फिर टिफिन पा लिया, फ्रूट पा लिया, टिफिन पा लिया। ਐ ਕਰ ਪਾਪਾ ਚੱਲੇ ਨੇ, ਤੁਸੀਂ ਵੀ ਨਾਲ ਚਲੋ, ਪਾਪਾ ਗੱਡੀ ਛੱਡਣ ਜਾ ਰਹੇ ਨੇ। ਗੱਡੀ ਜਾਣਾ, ਚਾਹ ਪੀ ਲਾਂ, ਮੇਰੀ ਆਵਾਜ਼ ਸਗੋ ਬੈਠੀ ਜਾਂਦੀ। ਮੈਂ ਵੀ ਨਾਲ ਹੀ ਚੱਲਦਾ ਹਾਂ ਘਰ, ਚਲੋ ਖੜ ਜਾ ਯਾਰ। ਉਹ ਮੈਂ ਤੁਸੀਂ ਤੈਨੂੰ ਛੱਡ ਆ ਕੇ ਫਿਰ ਆ ਕੇ ਉਹ ਕਰ, ਗੱਡੀ ਚਾਬੀ ਕਿੱਥੇ ਆ? ਮੈਂ ਪਾਪਾ ਨੇ ਜਾਣਾ ਨਾਲ ਹੀ, ਮੈਂ ਤਾਂ ਗੱਡੀ ਚਾਬੀ ਅੰਦਰ ਦੇਖੋ ਅਲਮਾਰੀ 'ਚ ਟੰਗੀ ਪਈ ਹੈ। ਮੈਂ ਕਿਹੜਾ ਤੇਰੇ ਸਕੂਲ ਦੇ ਅੰਦਰ ਜਾਣਾ, ਮੈਂ ਬਾਹਰ ਹੀ ਗੱਡੀ 'ਚ ਬਹਿ ਕੇ ਤੈਨੂੰ ਛੱਡ ਕੇ ਵਾਪਸ ਆ ਜਾਵਾਂਗੀ, ਠੀਕ ਹੈ? ਤੇ ਆਉਣ ਦਾ ਕਿਵੇਂ ਕਰਨਾ ਤੁਸੀਂ? ਆਹੋ ਅਸੀਂ ਲੈਣ ਆਵਾਂਗੇ ਨਾ ਫਿਰ, ਓਬਵੀਅਸਲੀ ਬੱਸ 'ਤੇ ਚੜ੍ਹ ਕੇ ਆਇਓ, ਠੀਕ ਹੈ? ਮੈਂ ਨਹੀਂ ਆਉਣਾ ਆਉਣਾ, ਮੇਰਾ ਮੂੰਹ ਸੁੱਕਿਆ ਉੱਠਾ ਤਾਂ ਨਹੀਂ ਲੱਗ ਰਿਹਾ? ਨਾ ਨਾ, ਬੁਖਾਰ ਜੇ ਕਰਕੇ ਦਿਲ ਨਹੀਂ ਕਰਨ ਦਿਆ ਨਹਾਉਣ ਨੂੰ, ਤੇ ਐਂ ਲੱਗਦਾ ਸੁਸਤੀ ਪਈ ਬੜੀ, ਲੱਗੂਗਾ ਆ ਗਈ ਤੇ ਮੂੰਹ ਧੋਤਾ ਨਹੀਂ ਹੈਗਾ। ਤੇ ਚਲੋ ਜੀ ਅਸੀਂ ਦਮਨ ਨੂੰ ਛੱਡ ਆਈਏ ਸਕੂਲ, ਅਤੇ ਦਮਨ ਦੀ ਅੱਜ ਹੈਗੀ ਹੈ ਪ੍ਰੈਕਟਿਸ ਕਰਨੀ। ਫਿਰ ਗੇਮ ਖੇਡਣਾ 16
ਭਾਂਡੇ ਮਾਂਜਦੀ ਆ ਉਤਾਰ ਸਿਮਰਨ ਨੂੰ ਕਹਿ ਰਹੇ ਹੁੰਦੇ ਭਾਂਡੇ ਮਾਂਜਦੀ ਕੰਮ ਸਿਮੂ ਕਰਕੇ ਰੱਖੀ ਸਾਰਾ ਚਲੋ ਬਚਰੇ ਬਾਏ ਗੱਡੀ ਕਢਾਓ ਆ ਗਈ ਮੈਂ ਫੋਨ ਪੜ੍ਹ ਲੈ ਲੈ ਪਾਪਾ ਨੇ ਲੈ ਲਿਆ ਫੋਨ ਪਰਸ ਕਿੱਥੇ ਆ ਜਦੋਂ ਜਾਣਾ ਹੋਏ ਨਾ ਪਰਸ ਹੀ ਨਹੀਂ ਲੱਭਦਾ ਹੁੰਦਾ ਆ ਪੈਂਟ 'ਚ ਹੋਣਾ ਪਰਸ ਨਾ ਮਿਲ ਗਈ ਅਤੇ ਚਲੋ ਜੀ ਵਲੋਗ ਕੰਟੀਨਿਊ ਕਰਦੇ ਹਾਂ ਆ ਕੇ ਆਪਾਂ ਰਾਹ 'ਚ ਕਰਦੇ ਹਾਂ ਦੇਖਦੇ ਹਾਂ ਚਲੋ ਪਰਸ ਲੈ ਲਈਏ ਪਰਸ ਲੈ ਲਈਏ ਆਪਾਂ ਨੇ ਕਰਾ ਇੰਨਾ ਕਰਾ ਦੇਣਾ ਦਿਲ ਨਹੀਂ ਕਰਦਾ ਹੈਗਾ ਕੋਈ ਵੀ ਕੰਮ ਕਰਨ ਨੂੰ ਬਸ ਮਜਬੂਰੀ ਹੈ ਕਰਨਾ ਪੈਣਾ ਮਜ਼ਬੂਰੀ ਬੰਦੇ ਨੂੰ ਕੰਮ ਕਰਵਾਉਂਦੀ ਹੈ ਇਹ ਤਾਂ ਬੰਦਾ ਕੰਮ ਕਰੇ ਨਾ ਚੁੱਪ ਕਰਕੇ ਪਿਆ ਰਹੇ ਠੀਕ ਹੋਵੇ ਗੇਟ ਬੰਦ ਕਰ ਦੀ ਤਾਂ ਚਲੋ ਤਮਨ ਚਲੋ ਤਮਨ ਆਹ ਪਾਪਾ ਨੂੰ ਪਰਸ ਫੜਾ ਦਿਓ ਅਤੇ ਆਪਾਂ ਬੈਠ ਗਏ ਗੱਡੀ 'ਚ ਦਮਨ ਨੂੰ ਛੱਡਣ ਚੱਲੇ ਹਾਂ ਦਮਨ ਪਿੱਛੇ ਬੈਠਾ ਦਮਨ ਚੁੱਪ ਕਿਉਂ ਮੈਂ ਅੱਛਾ ਭਾਈ ਉਹ ਤਾਂ ਪਿਛਲੀ ਸੀਟ ਨੂੰ ਲੱਗਾ ਜਿਹੜਾ ਰੰਗ ਉਹ ਦੇਖੋ ਪਤਾ ਨਹੀਂ ਕਾਹਦਾ ਲੱਗਿਆ ਚਲੋ ਜੀ ਛੱਡ ਆਈਏ ਦਮਨ ਨੂੰ ਸਕੂਲ ਤੋਂ ਫਿਰ ਆਪਾਂ ਮਿਲਦੇ ਹਾਂ ਆ ਕੇ ਹਾਂ ਸਟੇਅਰਿੰਗ ਪਤਾ ਨਹੀਂ ਖਰਾਬ ਹੋਇਆ ਪਿਆ 7 ਵਜੇ ਦਾ ਟਾਈਮ ਹੈ ਇਸ ਟਾਈਮ ਟ੍ਰੈਫਿਕ ਬਹੁਤ ਘੱਟ ਹੈ ਖਾਲੀ ਰੋਡ ਪਿਆ ਦਮਨ ਦੇ ਸਕੂਲ ਪਹੁੰਚ ਗਏ ਆਪਾਂ ਅਤੇ ਦਮਨ ਦੀਆਂ ਅਜੇ ਸਹੇਲੀਆਂ ਆਈਆਂ ਨੇ ਦਮਨ ਤੇਰੀ ਫਰੈਂਡ ਆਈਆਂ ਨਹੀਂ ਅਜੇ ਮੈਂ ਯਾਰ ਸਕੂਲ ਹਾਂ ਬੱਚੇ ਆਏ ਚੋਬਾ ਹੈਗੇ ਅੰਦਰ ਮੈਂ ਜਾਂਦੀ ਹਾਂ ਉਹ ਤੇ ਬੱਚੇ ਫਿਰਦੇ ਪਏ ਨੇ ਚਲੋ ਬਾਏ ਦਮਨ ਦੀ ਕਲਾਸ ਦੇ ਆ ਗਏ ਹੈ ਅੱਗੇ ਲੈਣ ਦਮਨ ਨੂੰ ਜੇ ਵੀ ਦਮੂ ਵਾਂਗੂ ਪਹਿਲਾਂ ਹੀ ਪਹੁੰਚ ਗਏ ਨੇ ਬਾਏ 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 ਚਲੋ ਜੀ ਦਮਨ ਨੂੰ ਛੱਡ ਆਇਆ ਘਰ ਪਹੁੰਚ ਗਏ ਆਪਾਂ ਅਤੇ ਟਾਈਮ ਹੋ ਗਿਆ 7:30 ਹੋ ਗਏ 5 ਮਿੰਟ ਉੱਤੇ ਹੋ ਗਏ ਅਤੇ ਹੁਣ ਆਪਾਂ ਪੀਂਦੇ ਹਾਂ ਚਾਹ ਪੀ ਕੇ ਪਹਿਲਾਂ ਮੈਂ ਰੋਟੀ ਖਾਣਾ ਦਵਾਈ ਖਾਣੀ ਹੈ ਅਤੇ ਫਿਰ ਅਗਲੇ ਕੰਮ ਜਿਹੜੇ ਆਪਾਂ ਕਰਦੇ ਹਾਂ ਕੰਟੀਨਿਊ ਚਾਹ ਪੀਣੀ ਘੁੱਟ ਇੱਕ ਵਾਰੀ ਹੋਰ ਇੱਕ ਵਾਰੀ ਪੀਣੀ ਇੱਕ ਵਾਰੀ ਹੋਰ ਪੀਣੀ ਮੈਂ ਤਾਂ ਨਹੀਂ ਪੀਣੀ ਉਸ ਤੋਂ ਨਹੀਂ ਪੀਣੀ ਮੈਂ ਪੀਣੀ ਬ੍ਰੈਡ ਪਕੌੜੇ ਗਰਮ ਸੀ ਅਤੇ ਮੈਂ ਉੱਪਰੋਂ ਪਾਣੀ ਪੀ ਲਿਆ ਅਤੇ ਉਹਦੇ ਕਰਕੇ ਗਲਾ ਨਾ ਜਿਹੜਾ ਬਿਲਕੁਲ ਗਿਆ ਥੋੜ੍ਹਾ ਬਹੁਤਾ ਹੋਇਆ ਸਵੇਰੇ ਮੈਂ ਗਰਮ ਪਾਣੀ ਪੀ ਰਹੀ ਹਾਂ ਅਤੇ ਉਹਦੇ ਨਾਲ ਥੋੜ੍ਹਾ ਜਿਹਾ ਫਰਕ ਹੈ ਅਤੇ ਹੁਣ ਮੈਂ ਲੱਗੀ ਹਾਂ ਬ੍ਰੇਕਫਾਸਟ ਬਣਾਉਣ ਸਿਮਰਨ ਚਲੀ ਗਈ ਆਪਣਾ ਬ੍ਰੇਕਫਾਸਟ ਆਪ ਹੀ ਉਹਨੇ ਬਣਾ ਲਿਆ ਸੀ ਅਤੇ ਉਤਾਰ ਦਾ ਮੈਂ ਬਣਾਉਣਾ ਸਾਰਾ ਕੁਛ ਕਰਕੇ ਰੱਖ ਗਈ ਆਟਾ ਉਟਾ ਗੁੰਨ ਕੇ ਅਤੇ ਬਸ ਮੈਂ ਫੁੱਲ ਕੇ ਲਾ ਕੇ ਦਿੰਦੀ ਹਾਂ ਉਤਾਰ ਨੂੰ ਲਓ ਜੀ ਅੱਜ ਜਿਹੜੀ ਆਪਾਂ ਨੇ ਸਬਜ਼ੀ ਬਣਾਈ ਹੈ ਸੁੱਕੇ ਆਲੂ ਅਤੇ ਪਿਆਜ਼ ਹਜੇ ਮੈਂ ਇਹਦੇ 'ਚ ਲੂਣ ਮਿਰਚ ਨਹੀਂ ਪਾਇਆ ਅਤੇ ਸਿੰਪਲ ਫਰਾਈ ਕਰ ਰਹੇ ਨੇ ਅਤੇ ਹੁਣ ਆਪਾਂ ਇਹਦੇ 'ਚ ਪਾਉਂਦੇ ਹਾਂ ਹਲਦੀ ਲੂਣ ਮੈਂ ਪਹਿਲਾਂ ਪਾਤਾ ਲਾਲ ਮਿਰਚ ਪਾਊਡਰ ਧਨੀਆ ਪਾਊਡਰ ਜਦੋਂ ਕੋਈ ਸਬਜ਼ੀ ਨਾ ਹੋਵੇ ਘਰੇ ਕਿ ਕੋਈ ਸਮਝ ਨਾ ਲੱਗੇ ਕੀ ਬਣਾਉਣਾ ਅਤੇ ਫਿਰ ਸਭ ਤੋਂ ਸੌਖੀ ਸਬਜ਼ੀ ਬਣਾਉਣੀ ਆ ਹੀ ਹੈ ਆਲੂ ਕੱਟੋ ਪਿਆਜ਼ ਕੱਟੋ ਅਤੇ ਇਹਨਾਂ ਨੂੰ ਆਪਾਂ ਨੇ ਨਾ ਐਵੇਂ ਪਕੌੜਿਆਂ ਵਾਂਗੂ ਬਣਾ ਲੈਣਾ ਇਹ ਬਣਦੀ ਟੇਸਟੀ ਬ੍ਰੇਕਫਾਸਟ ਖਾ ਲਓ ਚਾਹੇ ਤੁਸੀਂ ਲੰਚ 'ਚ ਖਾ ਲਓ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੈਂ ਵੀ ਆ ਗਿਆ ਵਲੌਗ ਦੇ ਵਿੱਚ ਅਤੇ ਇੱਧਰ ਬ੍ਰੇਕਫਾਸਟ ਬਣਾ ਲਿਆ ਆਪਾਂ ਨੇ ਅਤੇ ਸੋਨੂ ਅੱਜ ਬਿਮਾਰ ਹੈ ਮੇਰਾ ਪਰਹੇਜ਼ ਕਰਦੇ ਕਰਦੇ ਆਪਣਾ ਪਰਹੇਜ਼ ਕੀਤਾ ਨਹੀਂ ਕੱਲ੍ਹ ਇਹਨੇ ਬ੍ਰੈਡ ਪਕੌੜੇ ਖਾ ਲਏ ਸੀਗੇ ਪਰਹੇਜ਼ ਕਰ ਰਹੇ ਆਪਾਂ ਹਰ ਚੀਜ਼ ਦਾ ਪਰਹੇਜ਼ ਆ ਖਾਣਾ ਨਾ ਜ਼ਿਆਦਾ ਗਰਮ ਨਾ ਜ਼ਿਆਦਾ ਠੰਡਾ ਹਰ ਤਰ੍ਹਾਂ ਦਾ ਖਾ ਰਹੇ ਹਾਂ ਬਾਕੀ ਦੇਖਦੇ ਅੱਜ ਪਿੰਡ ਜਾਣਾ ਤਾਂ ਚਲੋ ਕੱਲ੍ਹ ਹੀ ਪੁੱਛਿਆ ਸੀ ਮੈਂ ਹਾਂ ਚਲ ਪਾਵਾਂਗੇ ਅੱਜ ਹਾਂ ਜੇ ਸ਼ਾਮ ਨੂੰ ਆਪਦਾ ਟਾਈਮ ਨਾ ਆ ਗਿਆ ਤਾਂ ਫਿਰ ਆਪਾਂ ਤੁਹਾਨੂੰ ਪਿੰਡ ਦਾ ਟੂਰ ਕਰਾਵਾਂਗੇ ਬਣੇ ਰਹੋ ਵਲੌਗ ਦੇ ਵਿੱਚ ਹੁਣ ਬਸ ਉਤਾਰ ਰੈਡੀ ਨੇ ਜਾਣ ਨੂੰ ਬਸ ਮੈਨੂੰ ਕਹਿ ਲਿਆ ਰੋਟੀ ਖਾ ਲੈ ਪਹਿਲਾਂ ਦਵਾਈ ਫਿਰ ਖਾ ਕੇ ਫਿਰ ਆਪਾਂ ਕੰਮ ਜੇ ਹੋਇਆ ਤਾਂ ਕਰਾਂਗੇ ਨਹੀਂ ਤਾਂ ਫਿਰ ਪੈ ਜਾਵਾਂਗੇ ਹੈ ਨਾ ਠੀਕ ਹੈ ਨਾ ਕੋਈ ਚੱਕਰ ਨਹੀਂ ਤੁਸੀਂ ਰੈਸਟ ਕਰੋ ਆਰਾਮ ਨਾਲ ਆਰਾਮ ਨਾਲ ਰੈਸਟ ਕਰੋ ਆਰਾਮ ਨਾਲ ਰੈਸਟ ਕਿਵੇਂ ਹੁੰਦੀ
ਪਹਿਲਾਂ ਰੈਸਟ ਆਰਾਮ ਕਰੋ। ਦੀਦੀ ਕੱਟ ਰਹੇ ਨੇ ਪਿਆਜ਼ ਤੇ ਇੱਧਰ ਉੱਪਰ ਨੇ ਰੱਖੇ ਹੋਏ ਨੇ ਆਲੂ ਤੇ ਮੰਮਾ ਅੱਜ ਹੈਗੇ ਨੇ ਰੈਸਟ ਤੇ ਤੇ ਦੀਦੀ ਨੇ ਮੰਮਾ ਦੀ ਡਿਊਟੀ ਕਰ ਰੱਖੀ ਆ। ਤੇ ਮੈਂ ਤਾਂ ਸਵੇਰੇ ਤੋਂ ਹੀ ਦੇਖਿਆ ਜਿਵੇਂ ਮੇਰਾ ਕੱਲ੍ਹ ਦਾ ਗਲਾ ਬੜਾ ਖਰਾਬ ਹੋ ਗਿਆ ਤਾਂ ਉਹਦੇ ਕਰਕੇ ਸਵੇਰੇ ਸਾਰੇ ਕੰਮ ਕੁੰਮ ਕਰਕੇ ਉਦੋਂ ਬਾਅਦ ਮੈਂ ਰੈਸਟ ਚੰਗੀ ਕੀਤੀ, ਉੱਠਿਆ ਹੀ ਨਹੀਂ ਗਿਆ ਮੈਂ। ਸ਼ਾਮੀ 4:30 ਉੱਠੀ ਹਾਂ ਅਤੇ ਦਮਨ ਹੋਰਾਂ ਨੇ ਆਪੇ ਸਾਰੇ ਕੰਮ ਕੀਤੇ ਅਤੇ ਹੁਣ ਵੀ ਸਾਰੇ ਦਮਨ ਹੋਰੀ ਕਰਦੀਆਂ ਪਈਆਂ, ਦਮਨ ਅਤੇ ਸਿਮਰਨ। ਅਤੇ ਮੈਂ ਹੁਣ ਥੋੜ੍ਹਾ ਚਿਰ ਬਾਹਰ ਆ ਕੇ ਬੈਠੀ, ਮੈਂ ਹਵਾ ਚੱਲ ਰਹੀ ਹੈ ਸਾਰਾ ਦਿਨ ਅੰਦਰ ਬੈਠ ਬੈਠ ਕੇ ਨਾ ਹੋਰ ਹੀ ਤਰ੍ਹਾਂ ਦਾ ਲੱਗਦਾ। ਅਤੇ ਅੱਜ ਪਿੰਡ ਜਾਣ ਦੀ ਪਹਿਲਾਂ ਸਲਾਹ ਸੀ ਅਤੇ ਪਿੰਡ ਜਾਣਾ ਹੁਣ ਕੈਂਸਲ ਹੋ ਗਿਆ ਸਾਡਾ, ਅਤੇ ਅਵਤਾਰ ਕਹਿੰਦੇ ਮੈਨੂੰ ਛੁੱਟੀ ਨਹੀਂ ਮਿਲੀ ਔਫਿਸ 'ਚੋਂ, ਮੇਰਾ ਕੱਲ੍ਹ ਵੀ ਕੰਮ ਹੈ ਥੋੜ੍ਹਾ ਜਿਹਾ ਅਤੇ ਇਸ ਕਰਕੇ ਸ਼ਾਇਦ ਅਸੀਂ ਡਿਲੇ ਕਰ ਰਹੇ ਹਾਂ, ਦੇਖੋ ਕਿੱਦਾਂ ਜਾਂਦੇ ਹਾਂ। ਅਤੇ ਬਾਕੀ ਕੱਲ੍ਹ ਵਾਲੇ ਵਲੌਗ 'ਤੇ ਬਹੁਤ ਸੋਹਣੇ ਸੋਹਣੇ ਕਮੈਂਟ ਆਏ, ਸਾਰਿਆਂ ਦਾ ਬਹੁਤ ਬਹੁਤ ਥੈਂਕ ਯੂ। ਅਤੇ ਅੱਜ ਤੁਸੀਂ ਦਮਨ ਅਤੇ ਸਿਮਰਨ ਨਾਲ ਇੰਜੋਏ ਕਰੋ ਵਲੌਗ, ਅਤੇ ਉਹ ਇਹਨਾਂ ਨੇ ਰੋਟੀ ਸਬਜ਼ੀ ਬਣਾਉਣ ਲੱਗੇ ਪਏ ਨੇ ਜੀ। ਆਪਾਂ ਆ ਗਏ ਹਾਂ ਵਾਪਸ ਔਫਿਸ ਤੋਂ ਅਤੇ ਅੱਜ ਸੋਨੂੰ ਸਵੇਰ ਦੀ ਬਿਮਾਰੀ ਪਈ ਹੈ ਅਤੇ ਮੇਰੇ ਖਿਆਲ 'ਚ ਇਹਨੇ ਕੋਈ ਵਲੌਗ ਵੀ ਸ਼ੂਟ ਨਹੀਂ ਕੀਤਾ ਹੋਣਾ, ਜੋ ਕਰ ਰਿਹਾ ਮੈਂ ਹੀ ਕਰ ਰਿਹਾ। ਅੱਛਾ ਅੱਜ ਸਾਰੇ ਕੰਮ ਮੈਂ ਕਰਨੇ ਨੇ ਹੈ। ਰੋਟੀ ਉਹਨਾਂ ਸਿੰਮੂ ਨੂੰ ਕਹਿ ਰੱਖਿਆ, ਚਲੋ ਦੇਖਦੇ ਹਾਂ ਉਹਨਾਂ ਸਿੰਮੂ ਹੋਣਾਂ ਨੇ ਕੀ ਕੁਛ ਕੀਤਾ। ਹਾਂਜੀ ਕੀ ਬਣਾ ਰਹੇ ਹੋ? ਹੈਂ ਪਤਾ ਨਹੀਂ। ਅੱਛਾ ਆਲੂ ਉਬਲਣੇ ਰੱਖੇ ਹੋਏ ਨੇ, ਆਲੂ ਉਬਲਣੇ ਉਬਾਲ ਕੇ ਰੱਖੇ ਹੋਏ ਨੇ। ਚਰਨਜੀਤ ਕੌਰ ਫਿਰ ਕੀ ਬਣਾ ਰਹੇ ਤੁਸੀਂ? ਸਿੰਪਲ ਐਂਡ ਈਜ਼ੀ। ਚਲੋ ਵਧੀਆ ਗੱਲ ਹੈ, ਅਤੇ ਤੂੰ ਨਾਲ ਹੈਲਪ ਕਰਾਏਂਗੀ? ਟੁਮਾਰੋ ਇਜ਼ ਯੋਰ ਸਕੂਲ? ਯੈਸ। ਅੱਛਾ ਕਿੰਨੇ ਵਜੇ ਜਾਣਾ? 7:30 ਕਰਨ ਡੇ ਨੇ। ਇਲੈਕਟ੍ਰੋਨਿਕ ਮਸ਼ੀਨ ਆ ਜਿਹਦੇ ਨਾਲ ਆਹ ਗੁੱਡਿਆ ਜਾਂਦਾ, ਅਵਤਾਰ ਖੜ ਕੇ ਵੇਖ ਰਹੇ ਨੇ। ਤੁਸੀਂ ਕੀ ਵੇਖ ਰਹੇ ਹੋ? ਅੱਛਾ ਦੇ ਆਹੋ ਹੱਥਾਂ ਨਾਲ ਚੱਲਦਾ ਕਿਵੇਂ? ਉਹ ਬੈਟਰੀ ਤੇ ਚੱਲਦਾ ਨਹੀਂ, ਪਰ ਡੂੰਘਾ ਨਹੀਂ ਚੱਲਦਾ, ਉਹ ਡੂੰਘਾ ਨਹੀਂ ਹੈਗਾ, ਉੱਤੇ ਉੱਤੋਂ ਹੀ ਆ। ਐਂ ਕਰੋ ਮੈਨੂੰ ਦੋ ਕੁ ਸੇਬ ਕੱਟ ਕੇ ਲਿਆ ਦਿਓ, ਗ੍ਰੀਨ ਵਾਲਾ ਕੱਟ ਕੇ ਲਿਆਓ, ਇੱਕ ਹੀ ਲਿਆਓ। ਥੈਂਕ ਯੂ, ਐਡੇ ਵੱਡੇ ਪੀਸ ਯਾਰ, ਤੂੰ ਤਾਂ ਫਾਹ ਵੱਡੇ ਆ। ਸਿਮਰਨ ਤੇ ਦਮਨ ਰੋਟੀ ਬਣਾ ਰਹੀਆਂ ਨੇ ਤੇ ਅੱਜ ਆਪਾਂ ਰੈਸਟ ਮੋੜ ਤੇ ਆ, ਫੁਲਕੇ ਲੱਗੀਆਂ ਪਈਆਂ ਨੇ ਬਣਾਉਣ, ਸਬਜ਼ੀ ਬਣਾ ਲਈ ਹੈ ਤੇ ਹੁਣ ਮੈਂ ਲੱਗੀ ਆ ਰੋਟੀ ਖਾਣ। ਲਓ ਜੀ ਰੋਟੀ ਖਾਣੀ ਸੀ ਅਸੀਂ ਤੇ ਹੁਣ ਅਸੀਂ ਦੇਖ ਰਹੇ ਹਾਂ ਸਵਿਟਜ਼ਰਲੈਂਡ ਦਾ ਵਲੌਗ। ਬਹੁਤ ਸੋਹਣਾ ਲੱਗਦਾ ਸਵਿਟਜ਼ਰਲੈਂਡ ਤੇ ਮੈਂ ਜਾਣਾ ਘੁੰਮਣ, ਕਿ ਅਸੀਂ ਇਸ ਟਾਈਮ ਸਵਿਟਜ਼ਰਲੈਂਡ ਹੀ ਘੁੰਮ ਰਹੇ ਹਾਂ, ਹੈ ਨਾ? ਵਧੀਆ ਵਲੌਗਿੰਗ ਕਰਦਾ।